हाँ जी, किन्ना करा गया मसाला पिछे भाई? चलो ठीक, नबेड़ो हूँ, छुट्टी का टाइम होया पे, पता आप काम छेती छेती बिरे लाना है। तो मेरा भरा हिम्मत करो जरा, वो दूजा मुंडा नहीं आया जो सिगरट पीन के भज जाता सी, फिर दो दो घंटे आता नहीं, शो नहीं अज आया नहीं, वह आवे बिना सवेर तो वह नहीं बारा खाता भाई, इन्नी दिहाड़ी हूँ इटा इन बड़िया कि होर मंगवा पैनिया ने, मंगवा पैनिया ने। चलो मैं करता फोन, मालक भी इतने बैठे ने, तीन शाला तला कर दीता इंता भी। चलो सही है, अल्लाह खैर किया, चढ़ चढ़ तोड़ आप कर लेने। हाँ जी बाबा जी। हाँ जी भाजन लगा है दा, फिर दा अल्लाह रहम करे कहदा लगना भाजी, ऐतकी हुण फिर मिस्त्री बन गए इत्थे मिस्त्री, अल्लाह दे हुक्म नाल मिस्त्री शुरू तो ही मिस्त्री आप है, मिस्त्री शुरू तो ही है। नहीं तू बिच मुर्दे मुर्दा भी नहाता रहा ना, मुर्दे नहीं भाई, तुम भुलेखा लगता होना। नहीं भुलेखा कहदा लै, हाँ ठेकेदार 16-17 साल तो अपना खानदानी काम सा, अल्लाह के हुक्म नाल। नहीं वो तू जल्ले इन्हों जटा का बाबा फौत होया एक्सीडेंट ना, हाँ तू नहीं नवाया सी? वो तो भाई मैं तो खदात रसीब दी बाई तो नवाया सी, तो कोई नवाण वाला नहीं सी, होर अल्लाह मेहरबानी कि तड़ा के ख्याल बाबा सुखा ही दफना देंदे, जान दे यार गुस्से में सियाना पियाना बंदा, तेन की हो गया? नहीं मैं उत्थे मैं क्या शायद तेरा वो काम आ नहाउण धोण दा। नहीं नहीं भाई वो काम नहीं है साडा, साडा तो बस आ काम आ साडा ठेकेदारी वाला काम। तू उत्थे की करन गया? कित्थे? वो बाबे कोल, वो अपने जानन वाले सी ना, वो पता लगा कि एक्सीडेंट ना बाबा फौत होया, तो मैं देखा जे तू कह दिया कि मैं बहुत अच्छे तरीके मल मल के नहाया। ओ भाई खुदा का ना ही, तू बाबे दी अड्डियां कूजदियां वेख लिया मैनू। और नहीं भाई जान मेरा ये ठेकेदारी का काम, वो गरीब आदमी से, वो चलो कोई उन्होंने को नवाने वाला नेड़े तेड़े नहीं थी, तो मैं वैसे नवाता, तुम गल ना फड़ो, मेरा वो कारोबार नहीं गा, मैं तो ठेकेदार हाँ, ये 16-17 साल तो अपना ठेकेदारी वाला निजाम चलता पे, अल्लाह का शुक्र है। चलो ये आ कि अच्छी गल तुहाडी ये आ कि जिहड़ा तुहानू लभदा है ना तुसीं कर लैंदे, भावें नहाउण वाला होवे, भावें बंदे दफनाउण वाला होवे, कबरां कुबरां भी कढ़दे आ कि नहीं? भाई जान खुदा दा नाम जी, की हो गया तुहानू? मालक बैठे होए नू की सोचणगे? किहड़े मालक? आ वेखो आ दोवें मालक बैठे हुए ने, तुसीं मेरी बिस्ती की जाते हो, तुहाडी मेहरबानी, इहो जी गल दुबारा नहीं करनी वीरे। हाँ मैं तो जय मन ठेकेदार लाया जी, तुसीं अपना घर जी बन रहा? हाँ जी है, इन्हां दी मैं हक तारीफ कर रहा सीगा, ये ना बड़े अच्छे बंदे ने, हर फन मौला ने, जोड़ा काम लभदा इन्हां नूं उही कर लेंदे आ, मतलब कि इन्हां नूं मैं दस्या ये मुर्दे भी नहाउंदे आ। हाँ जी हाँ जी हाँ जी, ये आ कि तुहाडे चों जिहड़ा भी फौत होवे इहदे कोलों ही तुसीं इहनूं नहाउणा है। परेशान नहीं होना, ये अपना पक्का काम आ। भाजी तुसी कौन हो? वाकफ हो ठेकेदार? नहीं नहीं वाकफ तो नहीं है, जिले कलोनी नहीं सी ना बनी। हाँ जी असि उदो भी निके हुंदे इत्थे खेडदे रहे। अच्छा अच्छा, जिहड़ा तुसी प्लाट लिया तां प्लाट भारा ही बहुत सीगा, इतों जो बंदा लंघता से दौरा दौरे पै जाते, चड़ेलों बहुत चुके, आ जो दरख्त है ना जी, ये बड़ा भारा सेगा, अस तक खेडने इधर आते ही नहीं होंगे, ये प्लाट तो बड़ा चिर पिया रहा, बड़ा चिर पिया रहा, लिया ही नहीं किसी ने, वो बड़ा इतने मसला सेगा। फिर बाबियां नूं सद्दिया, उन्हें कहा कि जेड़ा भाई इतने रहेगा ना काम पुठाई है। असी भाजी 15 लाख मरला लिया प्लाट, बाकी कलोनी भी नाल ही आ, किसी ने तो कोई गल नहीं की, तुसी करन ने? नहीं वो सारे बाकी सारे प्लाट ठीक ने, बाकी मौत यही भारा सीगा, उत्तों तुसी माड़ा काम यह किया है कि किसी ठेकेदार नूं लाउणा सीगा, एक तो काम इत्थे भारा जिन्ना चड़ेलां लाया, उत्तों तुसी बंदा जिहड़ा लाशां नहाउण वाला ठेकेदार ला लिया। ओ भाई की कही जांदा तैनूं भाई? भाई की हो गया तैनूं, तेरा दिमाग नहीं सही के, इतो करोड़ा फट के दिमाग सही कर दवा, की होया प्लाट काका? ये नहीं भारा, वो नाल दा भारा जिथे बहस होन डई है। नहीं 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 नहीं, वो तो हसन खेडन डे साल गिरा है उधर, तो तुसी ना किसी नूं इत्थे हसन खेडन दिया जी, तुसी मेरे रिजक दे दुश्मन बने जी। तू तो कहना हैगा कि मैं जी सारी जिंदगी प्लाटा दा दादे पड़दादे ओ कम करदे आउण डए भाई जान, असी ठेकेदार आ, जिन्नू मर्जी पुछ लो, इत्थे आ वेखो किड्डे सोहणे मकान बनाए आ, वाकफ किसे दा गुलाम आ? नहीं भाई मेरा ठेकेदार ही है इह, पर इह आ कि 3-4 साल बाद इहनूं घर लभदा ना, फिर जिहड़े जदों वेला हुंदा है फिर वो इदां दे काम करदा है। ओ भाई तेरी मेहरबानी, खुदा दा नाम, ये कित्थों आया, कौन आ तुसीं बुलाया? हैं
खिलाफ हो मैं 16-17 साल हो गए इस काम मेहरबानी मैं बड़ा बर्दाश्त कर लिया हूं मैं बर्दाश्त नहीं कर रहा सही बनवा रोवे नहा ਭਾਜੀ ਤੁਸੀਂ ਆਪ ਵੇਖੋ ਆ ਸਿਆਣੇ ਬਿਆਣੇ ਹੁਸੈਨ ਮੰਜਨ ਵਰਗੀ ਟੋਪੀ ਲੈ ਕੇ ਚੁੱਪ ਕਰਕੇ ਬੈਠੇ ਜੀ ਵੇਖੋ ਤੁਸੀਂ ਕਿਦੋਂ ਮਾੜਾ ਜਿਹਾ ਫਰਕ ਹੈਗਾ ਉਹ ਯਾਰ ਅਸੀਂ ਬੰਦੇ ਆ ਦੇਖੋ ਹੁਣ ਤੁਸੀਂ ਜ਼ਰਾ ਉਸ ਬੰਦੇ ਦੇ ਕੰਮ ਦੇਖੋ ਕਿ ਹੈ ਤੁਹਾਡਾ ਠੇਕੇਦਾਰ ਹੈ ਲੇਕਿਨ ਆ ਤੁਹਾਡੇ ਬਜ਼ੁਰਗ ਨੇ ਅੱਬੂ ਨੇ ਮੇਰੇ ਜੀ ਲਾਓ ਤੂੰ ਘਰ ਦੇ ਦੇਖ ਜਿਨ੍ਹਾਂ ਨੇ ਤੇਰੇ ਰਿਜ਼ਕ ਦਾ ਬੰਦੋਬਸਤ ਕੀਤਾ ਹੈ ਤੂੰ ਉਹਨਾਂ ਨੂੰ ਕਹਿਣ ਡਿਆ ਕਿ ਹੁਸੈਨ ਮੰਜਨ ਓਹੋ ਹੁਸੈਨ ਮੰਜਲ ਅੱਛੀ ਯਾਰ ਕਲੋਨੀ 'ਚ ਵੜ ਕੇ ਜੇ ਕੋਈ ਮਰਦੀ ਪੁੱਛ ਕੇ ਮੱਖੀ ਦੇ ਘਰ ਜਾਣਾ ਤੈਨੂੰ ਫੜ ਕੇ ਛੱਡ ਕੇ ਜਾਣਗੇ ਅੱਬਾ ਜੀ ਉਹ ਅਗਲਾ ਕਹਿਣ ਡਿਆ ਕਿ ਬਾਬਾ ਮੰਜਨ ਵੇਚਣਾ ਲੱਗਦਾ ਮਤਲਬ ਯਾਰ ਤੂੰ ਗੱਲ ਹੀ ਗੁੰਜਾਸ ਕਿ ਪੁੱਠੀ ਸਿੱਧੀ ਕਰੀ ਜਾਂਦਾ ਕਾਕਾ ਹੈ ਸਰ ਜੀ ਮੈਨੂੰ ਨਹੀਂ ਸੀ ਪਤਾ ਮੈਂ ਇਹਨੂੰ ਪਹਿਲੇ ਕਿਹਾ ਸੀ ਅਦਨਾਨ ਨੂੰ ਕਿ ਮੈਨੂੰ ਮਿਸਤਰੀ ਲੱਗਦਾ ਹੀ ਨਹੀਂ ਉਹ ਭਾਈ ਆ ਮੇਰੀ ਗੱਲ ਜਿਹੜੀ ਸੱਚੀ ਆ ਉਹ ਕਰੀ ਸਾਡੇ ਨਾਲ ਉਹ ਤੇਰਾ ਜੇ ਅਗਰ ਤੇਰਾ ਕੋ ਵਾਕਫ ਆ ਤਾਂ ਐਵੇਂ ਤੇ ਫਜ਼ੂਲ ਤਾਂ ਨਹੀਂ ਨਾ ਅਗਰ ਉਹ ਕਹਿੰਦਾ ਪਿਆ ਕਿ ਤੂੰ ਮੁਰਦੇ ਨਵਾਉਣੇ ਆ ਘੋੜਿਆਂ ਨੂੰ ਬਹਿ ਕੇ ਮਸਾਲਾ ਦੇਣ ਵਾਲਿਆ ਅਸੀਂ ਲੱਖਾਂ ਰੁਪਿਆ ਲਾਉਣਾ ਤੇਰੇ ਸਿਰ ਤੇ ਲਾ ਦਈਏ ਬਾਅਦ ਜੇ ਪਤਾ ਲੱਗਿਆ ਮਕਾਨ ਦਾ ਬੇੜਾ ਗਰਕ ਕਰੀ ਜਾਂਦੇ ਆ ਤੂੰ ਨਹੀਂ ਐ ਤੁਸੀਂ ਕਿਹੜੀ ਗੱਲ ਕੀਤੀ ਇਹ ਘੋੜਿਆਂ ਨੂੰ ਬਹਿ ਕੇ ਮਸਾਲਾ ਦੇਣ ਵਾਲਿਆ ਓਏ ਆਹੋ ਤੇ ਖੜਾ ਹੋ ਕੇ ਦੇ ਸਕਦਾ ਮਸਾਲਾ ਕਿਹੜਾ ਗਿੱਟਿਆਂ ਨੂੰ ਦੇਈਦਾ ਮੂੰਹ ਨੂੰ ਦੇਈਦਾ ਉੱਥੇ ਤੱਕ ਇਹਨੇ ਪਹੁੰਚਣਾ ਹੀ ਨਹੀਂ ਉਹਨਾਂ ਨੂੰ ਛੋਟਾ ਮਤਲਬ ਤੇਰਾ ਕੱਦ ਛੋਟਾ ਹੈ ਨਾ ਤੇ ਉਹ ਜਿਹੜਾ ਬੰਦਾ ਤੈਨੂੰ ਗੱਲ ਕਰਨ ਡਿਆ ਉਹਨੂੰ ਤਾਂ 12 ਨੰਬਰ ਜੁੱਤੀ ਆਉਂਦੀ ਹੈ ਨਾ ਖੜਾ ਕਰਾ ਕੇ ਦੇਖ ਲੈ ਬਾਬਾ ਜੀ ਖਲੋ ਕੇ ਦਿਖਾ ਦਿਓ ਇਹਨਾਂ ਦੀ ਗੱਲ ਤੇ ਫੋਲੋ ਦੇਖ ਜਵਾਨ ਉਹ ਦੇਖ ਜਵਾਨ ਮਤਲਬ ਕਿ ਟੋਪੀ ਸਮੇਤ ਪੌਣੇ ਕ 5 ਫੁੱਟ ਦਾ ਹੀ ਅੱਬੇ ਇੰਨੇ ਕੀ ਹੁੰਦੇ ਆ ਉਹ ਨਹੀਂ ਏਡੇ ਹੁੰਦੇ ਮਤਲਬ ਅਸੀਂ ਵੀ ਅੱਬੇ ਹੀ ਆ ਉਹ ਕਾਕਾ ਤੂੰ ਬੜਾ ਕੋ ਰੋਕਾਂ ਦੇ ਲਾ ਜਾਂਦਾ ਬਲਬ ਲਾ ਲੈਣਾ ਤੂੰ ਹੈ रेडू लगन डेदा बात है ਮੈਨੂੰ ਕੀ ਪਤਾ ਕੌਣ ਹੈ ਤੁਹਾਡਾ ਕੋਲ ਇੱਥੇ ਲਗਾ ਫਿਰਦਾ ਮੈਂ ਕਿਹਾ ਰੇ ਤੁਹਾਡਾ ਰਿਸ਼ਤੇਦਾਰ ਤਾਂ ਕਰਕੇ ਮੈਂ ਆਪ ਸੁਣਿਆ ਤੂੰ ਮੰਨਨੇ ਆ ਸੀ ਖਰੇ ਮੈਂ ਕਿੱਥੇ ਕੋ ਬਾਬਾ ਨਵਾਇਆ ਕਿਹੜੀ ਗੱਲ ਕੀਤੀ ਭਾਈ ਦੱਸ ਜੱਟਾਂ ਦਾ ਬਾਬਾ ਫੌਤ ਹੋਇਆ ਸੀ ਨਾ ਹਾਂਜੀ ਉਹ ਇਹਨਾਂ ਨੇ ਨਵਾਇਆ ਸੀ ਤੇ ਅੱਗੋਂ ਦੇਖੋ ਤੁਸੀਂ ਇਹਨਾਂ ਦਾ ਇਸ ਕੌਮ ਦਾ ਹਾਲ ਦੇਖੋ ਖਾਨ ਸਾਹਿਬ ਨੇ ਨਾ ਗਾਉਣ ਵਜਾਉਣ ਦਾ ਹਾਂਜੀ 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 ਨਾਲ ਸਾਨੂੰ ਤਾਂ ਤੂੰ ਕਹਿੰਦਾ ਰਿਹਾ ਮੈਂ ਗੁੱਜਰ ਹਾਂ ਉਹ ਚਾਚਾ ਜੀ ਮੰਜਣ ਬਾਦਸ਼ਾਹ ਉਹ ਮੱਖੀ ਚਾਚਾ ਮੱਖੀ ਆ ਚਾਚਾ ਮੱਖੀ ਯਾਰ ਕੀ ਕਰਨ ਦੇ ਇਹ ਆ ਕਿ ਇਸ ਬੰਦੇ ਦੇ ਤੁਹਾਨੂੰ ਹਲੇ ਇੱਕੋ ਕੰਮ ਦਾ ਪਤਾ ਲੱਗਾ ਮੁਰਦੇ ਨੂੰ ਆਉਣ ਦਾ ਇਹ ਵਾਜਿਆਂ ਵਾਲੇ ਨਾਲ ਵੀ ਚਲੇ ਜਾਂਦਾ ਇਹ ਨਾਲ ਕੱਪੜਿਆਂ ਦੇ ਉੱਤੋਂ ਹੀ ਇਹਨੇ ਵਰਦੀ ਪਾਉਣੀ ਹੈ ਇਸੇ ਜੁੱਤੀ ਦੇ ਨਾਲ ਹੀ ਰਕਸ਼ੇ ਦੇ ਮਗਰ ਲਮਕਿਆ ਹੁੰਦਾ ਬਸ ਔਰ ਉਹ ਤੂੰ ਤਾਂ ਕਹਿੰਦਾ ਸੀ ਇਹ ਬੜਾ ਕਾਰੀਗਰ ਆ ਉਹ ਕਹਿੰਦਾ ਵਾਜਿਆਂ ਵਾਲਾ ਉਹ ਜੀ ਮੈਨੂੰ ਕੀ ਪਤਾ ਮੈਨੂੰ ਜਿਸ ਉਹਨੇ ਫਰਜ਼ੰਦ ਨੇ ਨੰਬਰ ਦਿੱਤਾ ਮੈਂ ਜਿੱਥੇ ਗਿਆ ਉੱਥੇ ਬੈਠਾ ਸੀ ਵੇਲਾ ਮੈਂ ਤਾਂ ਹੁਣ ਕਿਤੇ ਕੰਮ ਕਰਦਾ ਦੇਖਿਆ ਨਹੀਂ ਇਹਨੇ ਕਿਹਾ ਮੈਂ ਕਰ ਲੈਣਾ ਠੇਕੇਦਾਰੀ ਬਾਜਿਆਂ ਵਾਲੇ ਵੀ ਕੋਈ ਬੰਦੇ ਹੁੰਦੇ ਇਹਦੇ ਆਪਸ ਚ ਇੱਕ ਦੂਸਰੇ ਨੂੰ ਬੰਦੇ ਨਹੀਂ ਸਮਝਦੇ ਉਹ ਕਿਉਂ ਜੀ ਨਹੀਂ ਉਹ ਕਹਿੰਦੇ ਨਹੀਂ ਹੈਗੇ ਉਹ ਬੰਦ ਕਹਿੰਦੇ ਹੁੰਦੇ ਕਿ ਬਈ ਇੱਕ ਮਿੰਟ ਠਹਿਰ ਜਾਓ ਬਈ ਵਾਜੇ ਵਾਲੇ ਉਹ ਬੰਦਿਆਂ ਨੂੰ ਰੋਟੀ ਖਾ ਲੈਣ ਦਿਓ ਪਹਿਲੇ ਆ ਤੇ ਦੇਖੋ ਉਹ ਇਹੀ ਗੱਲ ਹੁੰਦੀ ਹੈ ਨਾ ਉਹ ਭਾਈ ਮੈਂ ਨਹੀਂ ਵਾਜੇ ਵਾਜੇ ਖਾਨ ਸਾਹਿਬ ਆ ਭਾਈ ਤੂੰ ਨਾਈ ਆ ਤੂੰ ਮੁਰਦੇ ਨਵਾਉਣ ਵਾਲਾ ਕੀ ਆ ਸਾਨੂੰ ਦੱਸ ਦੇ ਸਾਡਾ ਲੱਖਾਂ ਰੁਪਈਆ ਲੱਗਣਾ ਭਾਈ ਮੈਂ ਠੇਕੇਦਾਰ ਆ ਮੈਂ ਕੰਮ ਦੇਖੋ ਕਿਤੋਂ ਵੀ ਮਾੜਾ ਹੋਣ ਡਿਆ ਵਾ ਮੈਂ ਵਾਜੇ ਵੂਜੇ ਨਾ ਵਜਾਉਣਾ ਨਾ ਮੈਂ ਬੰਦੇ ਨਵਾਉਣ ਵਾਲਾ ਵਾ ਨਹੀਂ ਤੂੰ ਕਸਮ ਖਾ ਕੇ ਕਹਿ ਸਕਦਾ ਕਿ ਤੂੰ ਨਹੀਂ ਇਹਨਾਂ ਨੂੰ ਇੱਕ ਵਾਰੀ ਨਾਲ ਮੂੰਹ ਹਲ ਕਰ ਕਸਮ ਖਾ ਕਹਿ ਦੇ ਤੂੰ ਕਹਿ ਕੇ ਨਹੀਂ ਜਾਂਦਾ ਤੂੰ ਵਾਜੇ ਵਾਲੇ ਦਿਹਾੜੀ ਵਾਜੇ ਵਾਲਾ 2-3 ਵਾਰੀ ਗਿਆ ਬਸ ਇਸ ਤੋਂ ਜ਼ਿਆਦਾ ਨਹੀਂ ਮੰਗਿਆ ਬਸ ਓਏ ਤੇ ਚਿੰਗਜੀ ਚ ਵੀ ਇੰਜ ਪੁੱਤ ਬੈਠੇ ਹੁੰਦੇ ਕਿਸੇ ਦੀ ਲੱਤ ਬਾਹਰ ਆ ਕਿਸੇ ਦੀ ਬਾਹ ਬਾਹਰ ਆ ਜਿਵੇਂ ਲੰਡੇ ਦੀ ਗੰਢ ਖੁੱਲੀ ਆ ਤੁਸੀਂ ਕਈ ਵਾਰੀ ਦੇਖਣਾ ਤੁਸੀਂ ਕਿੱਥੋਂ ਬੁਲਾ ਲਿਆ ਇਹਨੂੰ ਤੁਸੀਂ ਕਈ ਵਾਰੀ ਦੇਖਣਾ ਕਿ ਇਹਨੇ 2 ਘੰਟੇ ਵਾਸਤੇ ਇੱਥੋਂ ਜਾਣਾ ਹੈ ਜਿਲੇ ਵਾਪਸ ਆਉਣਾ ਹੈ ਇਹਦੀ ਜੇਬ ਚ ਮਿੱਠੇ ਚੌਲਾਂ ਦੇ ਛਾਪਰ ਹੋਣੇ ਇੱਥੇ ਦਾ ਮੈਂ ਵੀ ਕਵਾਂ ਇੱਥੇ ਰੋਟੀ ਕਿੱਦਾਂ ਖਾਂਦਾ ਏ ਉਹ ਤੂੰ ਵਾਜੇ ਵਾਲਾ ਉਹ ਭਾਈ ਇਹਨੇ ਉਹ ਨਿਆਜ਼ ਵਾਲੇ ਸ਼ਾਪਰ ਸੀ ਨਿਆਜ਼ ਤੇ ਚਾਵਲ ਸੀ ਸਵੇਰ ਤੋਂ ਨਾ ਅਸੀਂ ਤੈਨੂੰ ਮਜ਼ਦੂਰੀ ਕੋਈ ਨਹੀਂ ਉਹ ਦੇਣੀ ਕਿਉਂ ਤੈਨੂੰ ਨਜ਼ਰ ਦੇਣੀ ਉਹ ਵੀ ਐ ਕਰਕੇ ਚਲ ਭਾਈ ਜਾਨ ਤੁਸੀਂ ਨਾ ਇਹਦਾ ਇਹਦਾ ਸਾਈਕਲ ਲੈ ਲਓ ਸਾਈਕਲ ਹਾਂਜੀ ਸਾਈਕਲ ਲੈ ਕੇ ਇਹਦਾ ਤੁਰ ਪਵੋ ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾਈ ਜਾਓ ਜਿੱਧਰ ਜੰਜ ਜਾਰੀ ਹੋਏਗਾ ਇਹਦਾ ਸਾਈਕਲ ਉਧਰ ਨੂੰ ਮੁੜ ਜਾਏਗਾ ਤੁਸੀਂ ਜ਼ੋਰ ਪੂਰਾ ਲਾ ਕੇ ਹੈਂਡਲ ਉਧਰ ਨੂੰ ਘੁਮਾਉਣਾ ਹੈਂਡਲ ਉਧਰ ਨੂੰ ਜਾਏਗਾ ਜਿੱਧਰ ਜੰਜ ਜਾਏਗੀ ਇਹ ਫਿਰ ਜਿੱਦਣ 2-3 ਦਿਨ ਲੱਭਿਆ ਨਹੀਂਗਾ ਤੂੰ ਆ ਨਾ ਮੇਰਾ ਪੁੱਤ ਸੇਬੇ ਵਾਲੇ ਬੰਬ ਦਰਜਣ ਕ ਲਿਆ ਕੇ ਰੱਖ ਤੁਸੀਂ ਮੈਨੂੰ ਕਹਿੰਦੇ ਕੋ ਸਸਤਾ ਜਾਂ ਠੇਕੇਦਾਰ ਲੱਭ ਕੇ ਲਈ ਫਿਰ ਸਸਤੇ ਇਦਾਂ ਦੇ ਲੱਭਦੇ ਉਹ ਭਾਈ ਕੋਈ ਨਹੀਂ ਕੰਮ ਚਲਾ ਮਾਏਗਾ ਸਸਤਾ ਸੁਸਤਾ ਕੋਈ ਨਹੀਂ ਮੈਂ ਤੁਹਾਡਾ ਹਿਜਾ ਕੀਤਾ ਓਏ ਆਪਣਾ ਜਨਮ ਨਾਮ ਦੱਸ ਵਾਜਿਆਂ ਵਿੱਚ ਜਿਹੜਾ ਨਾਮ ਨਾ ਉਹ ਦੱਸ ਇਸ ਲਈ ਮੈਂ ਤੇਰਾ ਨਾਮ ਜਦੋਂ ਨੰਬਰ ਜਾ ਕੇ ਪੁੱਛਿਆ ਕਿਸੇ ਨੂੰ ਨਹੀਂ ਸੀ ਪਤਾ ਉਹ ਨਾਮ ਦੱਸ ਜੇ ਤੂੰ ਮਸ਼ਹੂਰ
भाई मेरा नाम अनवर ठेकेदार है, शहर जी जिन्हों मर्जी पूछ लो। तेरा नाम अनवर ठेकेदार नहीं, तेरा नाम अनवर ठेके वाला है। चलो हाँ हाँ समझ आई। और नहीं भाई असि वो काम नहीं करते, कहन डे जिदन का काम ते लगा वा अज उतरिया थले। आ जिहड़े मिस्त्री दो लगे हुए ना, ये प्रोपर मिस्त्री नहीं है। प्रोपर मिस्त्री इट इंज फटदा है, इंज उत्ते रखता है। हाँ जी, इन्हें तुम देखना इट फड़ के ना इंज फड़ के ते इंज रखणगे, फिर इंज रखणगे, मतलब के इंज। हाँ जी, यानी कि ओ तमूर। हाँ जी, अच्छा देखो हुण इहनूं तमूर दा किदां पता इहनूं। तू साडे को पखंडिया लगता, मैं तेन दस दवा असि जिन्ना पैसा उत्ते लाया ना तेरे विच लाया कढ लैणा। एक एक चवानी दा हिसाब दांगा, तुसी इस बंदे दी गल्लां मगर नहीं आउणा। ओ जिहड़े दसदे तू मन्नणे आ, इहने तुहानूं एक एक चवानी दा हिसाब देणा, लेकिन देणे वापस 100 दे 90 जे आए। मैं तुहानूं इह गल पहले दसदा, दस दे इहनां नूं हिसाब तू सारा देणा। ओ तां काम खराब होऊगा तां फेर दांगा। ओ तू मैनूं इह दस दे, तू गल मेरे नाल करणे आ कि इधर करणे आ, वेखण मेरे वल डिया आ। ਮੈਨੂੰ ਇਹ ਵੀ ਨਹੀਂ ਲੱਗਣ ਡਿਆ ਤੂੰ ਕਿਹਦੇ ਹਲ ਵੇਖਣ ਡਿਆ। ਫਿਰ ਉਹ ਗੱਲ ਕਰਦਾ ਪਿਆ ਬੰਦਾ, ਉਹ ਯਾਰ ਤੇਰੇ ਵਰਗਾ ਤੇ ਵੇਲਾ ਆਦਮੀ। ਮੈਂ ਵੀ ਉਦੋਂ ਦਾ ਅੱਬਾ ਜੀ ਕਹੀ ਜਾਂਦਾ ਵੀ ਇੱਥੇ ਖਲੋ ਕੇ ਕੰਮ ਕਿਉਂ ਨਹੀਂ ਕਰਾਉਂਦਾ, ਜਿਹੜਾ ਸੀਮੈਂਟ ਲੈ ਕੇ ਜਾਂਦਾ ਉਹਦੇ ਨਾਲ ਚੱਲ ਜਾਂਦਾ, ਐਡਵਾਂਸ ਲੈ ਕੇ ਛੱਡ ਕੇ ਆਉਂਦਾ। ਇਹ ਸੀਮੈਂਟ ਵਾਲੇ ਨੂੰ ਝੋਲੇ ਵਾਲਾ ਸਮਝਦਾ। ਇਹਨਾਂ ਨੇ ਐਡਵਾਂਸ ਕਿੰਨਾ ਲਿਆ ਇਸ ਤੁਹਾਡੇ ਕੋਲੋਂ? ਸਾਡੇ ਕੋਲ ਉਹਨਾਂ ਨੇ ਲਿਆ 50,000 ਰੁਪਏ ਐਡਵਾਂਸ। ਤੇ ਕੀ ਕਹਿੰਦਾ ਸੀ ਉੱਤੋਂ ਕਿੰਨੇ ਹੋ ਜਾਣਗੇ? ਉੱਤੋਂ ਕਿਹੜੇ ਹੋ ਜਾਣਗੇ, ਅੱਲਾ ਰਹਿਮ ਕਰੇ, ਮੈਂ ਇੱਥੇ ਵੇਲਾ ਫੜਦਾ ਫਿਰਨਾ? ਉੱਤੋਂ ਕੀ ਮੈਨੂੰ ਮਿਸਤਰੀਆਂ ਦਾ ਕੰਮ ਇੱਥੇ ਨਹੀਂ ਉੱਤੋਂ ਹੁੰਦੇ? ਕਿਹੜੇ ਉੱਤੋਂ ਹੁੰਦੇ ਨੇ ਯਾਰ? ਜਿਹੜੇ ਵਾਕ ਕਈ ਵਾਵਾ ਉੱਤੋਂ ਹੁੰਦੇ ਆ ਤੇ ਕਈ ਥੋੜੇ ਜਿਹੇ ਇਦਾਂ ਦੇ ਹੋਣ ਤੇ ਮੁਨਾਸਬ ਤੋਂ ਦੇ। ਸਮਝਾਓ ਯਾਰ, ਇਹ ਬੰਦੇ ਨੇ ਐਵੇਂ ਮੇਰੇ ਕੋਲ ਕੁਛ ਇੱਡ ਸਿਰ ਪੜਵਾ ਲੈਣਾ। ਇੱਕ ਬੰਦਾ ਆ ਕੇ ਫਜ਼ੂਲ ਕਿਸੇ ਨੂੰ ਕਹਿੰਦਾ ਤੂੰ ਝੂਠ ਬੋਲ ਬੋਲ ਕੇ ਵੇਖ ਲਾ ਬਾਜੇ ਦੀ ਬੇਸਰਗਾ ਮੂੰਹ ਹੋ ਗਿਆ ਤੇਰਾ ਇਸੇ ਵਜ੍ਹਾ ਤੋਂ। ਮੈਂ ਤੁਹਾਨੂੰ ਦੱਸਦਾ ਸੀ ਤੈਨੂੰ ਵਿਛਾ ਲੈਣਾ ਇੱਥੇ। ਲਓ ਜੀ, ਮੈਨੂੰ ਹੁਣ ਸ਼ੱਕ ਪੈਣ ਲੱਗ ਪਿਆ ਕਿ ਉਹੀ ਮਿਸਤਰੀ ਨੇ ਤੇ ਉਹੀ ਮਾਲਕ ਨੇ। ਕਿਹੜੇ ਮਾਲਕ? ਹੈਲੋ, ਕਿਹੜੇ ਹੋ? ਕਿਹੜੇ ਮਾਲਕ ਹੈ? ਕਿਹੜੇ ਮਾਲਕ? ਮਤਲਬ ਕਿ ਮਾਲਕਾਂ ਨੂੰ, ਆਮ ਬੰਦੇ ਨੂੰ ਜਿਹੜਾ ਇੱਕ ਇਨਵੈਸਟਰ ਆਦਮੀ ਹੈ ਜਾਂ ਜਿਹੜਾ ਬੰਦਾ ਘਰ ਬਣਾ ਰਿਹਾ ਹੈ ਉਹਨੂੰ ਕੀ ਪਤਾ ਢੋਲ ਤਮੂਰ ਕੀ ਹੁੰਦਾ? ਉਹਨੇ ਤਾਂ ਇਹ ਕਹਿਣਾ ਹੁੰਦਾ ਕਿ ਵਾਜਾ ਸੱਦ ਲਓ, ਜਿਹੜਾ ਵਿਆਹਾਂ ਤੇ ਵਾਜਾ ਵੱਜਦਾ ਹੁੰਦਾ। ਆ ਭਾਈ ਨੂੰ, ਤੁਹਾਡੇ ਮੁੰਡੇ ਨੂੰ ਤਮੂਰ ਦਾ ਵੀ ਪਤਾ? ਉਹ ਅਸੀਂ ਦੇਖਿਆ ਯਾਰ ਬਚਪਨ 'ਚ, ਅਸੀਂ ਸਾਡੇ ਮੁੰਡੇ ਜਾਂਦੇ ਹੁੰਦੇ ਸੀ, ਅਸੀਂ 12 ਨਿਆਣੇ ਆ, ਮੈਂ ਵਿਆਹੇ, ਉਹਨਾਂ ਨੂੰ ਪਤਾ ਵਾ। ਤੇ ਆ ਜਿਹੜਾ ਮੰਜਣ ਵਾਲੀ ਗੱਲ ਇਹਨਾਂ ਨੇ ਕੀਤੀ ਸੀ ਨਾ, ਮੰਜਣ ਕਦੋਂ ਕਿਤੇ ਬੱਟਾਂ ਦੇ ਮੁੰਡੇ ਸ਼ੇਖਾਂ ਦੇ ਮੁੰਡੇ ਵੇਚਦੇ ਫਿਰਦੇ ਆ ਭਾਈਜਾਨ? ਇਹ ਸਾਰੇ ਤੁਸੀਂ ਨਾ, ਮਿਸਤਰੀ ਵੀ ਉਹੀ ਤੇ ਮਾਲਕ ਵੀ ਉਹੀ। ਖੁਦਾ ਪਾਕ ਦੀ ਕਸਮੇ, ਵੀਡੀਓ ਦੇਖਣ ਵਾਲੇ ਹਰ ਬੰਦੇ ਨੂੰ ਪਤਾ ਲੱਗੇਗਾ ਕਿ ਬੰਦਾ ਕੀ ਲੱਗਣ ਡਿਆ। ਕੀ ਹੈ ਯਾਰ ਬਾਜੀ ਆ ਮੇਰੇ, ਕਿਉਂ ਸਿਆਣੇ ਬੰਦਿਆਂ ਵਾਲਾ ਘੈਟ ਪਾਉਂਦਾ ਯਾਰ? ਅੱਬਾ ਜੀ ਹੁੰਦੇ ਆ ਵਾਜਿਆਂ ਵਾਲੀ ਦੁਕਾਨ ਤੇ, ਇੰਜ ਦੇ ਬੰਦੇ ਬੈਠੇ ਹੁੰਦੇ, ਬਜ਼ੁਰਗ ਬੰਦੇ, ਸਾਰੀ ਜ਼ਿੰਦਗੀ ਕਲਾਂਟ ਵਜਾਈ ਹੁੰਦੀ ਹੈ ਤੇ ਉਸ ਤੋਂ ਬਾਅਦ ਹੁਣ ਸਿਰਫ ਬੁਕਿੰਗ ਕਰ ਰਹੇ ਹੁੰਦੇ ਪੈਸੇ ਫੜ ਕੇ, ਤੇ ਮੁੰਡਿਆਂ ਨੂੰ ਕਹਿਣਾ ਹੁੰਦਾ ਹੈ ਕਿ ਚਲੋ ਇੱਧਰ 12 ਬੰਦੇ ਚਲੇ ਜਾਓ, ਇੱਧਰ 13 ਬੰਦੇ ਚਲੇ ਜਾਓ ਤੇ ਕੈਸ਼ ਨਾਲ ਲੈ ਜਾਈਓ। ਯਾਰ ਗੱਲ ਉਹ ਕਰ ਜਿਹੜੀ ਕੋਈ ਕਰਨ ਵਾਲਾ ਇੱਥੇ ਕਰਨ ਦਾ, ਅੱਲਾ ਨੂੰ ਜਾਨ ਦੇਣੀ ਹੈ ਤੂੰ। ਜਿਹੜਾ ਵੀਡੀਓ ਦੀ ਗੱਲ ਲੱਗਦਾ ਹੈ ਇੱਥੇ ਆ ਕੇ ਖੜਾ ਹੋ ਕੇ ਇੱਕ ਵਾਰੀ ਦੇਖ ਕੇ ਦੱਸ ਦੇ, ਅਗਰ ਤੂੰ ਕਹੇਗਾ ਨਾ ਬਜ਼ੁਰਗ ਢਾੜੀ ਨਹੀਂ ਲੱਗਣ ਡਿਆ ਤੇ ਤੇਰੀਆਂ ਜੁੱਤੀਆਂ ਤੇ ਸਾਡਾ ਸਿਰ, ਇਹ ਤੂੰ ਰੱਬ ਨੂੰ ਜਾਣ ਦੇਣੀ ਹੈ ਗੱਲ, ਇੱਕ ਵਾਰੀ ਦੱਸ ਦੇ। ਉਹ ਯਾਰ ਐਵੇਂ ਚਵਲਾਂ ਨਹੀਂ ਮਾਰੀਦੀਆਂ ਮੈਂ ਕਹਿੰਦਾ, ਦੱਸ ਦੇ ਨਾ ਇੱਕ ਵਾਰੀ, ਅੱਲਾ ਨੂੰ ਜਾਣ ਦੇਣੀ ਹੈ। ਉਹ ਯਾਰ ਕਿਸੇ ਟਾਈਮ ਹੁੰਦਾ ਵਾ ਇਹਦੇ 'ਚ, ਕਿਹੜੀ ਰੋਲ ਆ ਯਾਰ ਰਾਤ ਦੇ? ਯਾਰ ਐਵੇਂ ਹੀ ਸਿਰ 'ਤੇ ਰੱਖਿਆ ਭਾਅ ਜੀ, ਬਦਲ ਦਿਓ ਯਾਰ। ਬਕਵਾਸ ਘੱਟ ਕਰਿਆ ਕਰ। ਉਹ ਯਾਰ ਹੁਣ ਕਿਸੇ ਪਾਸੇ ਮਗਰੋਂ ਵੀ ਲਾਉਣਾ ਕਿ ਨਹੀਂ ਆ ਭਾਈ ਉਹਨੂੰ? ਇਹਦੀ ਛੁੱਟੀ ਕਰਾ, ਚੱਲ ਇਹਦੀ ਕੱਲ੍ਹ ਦੀ ਛੁੱਟੀ ਕਰਾਉਣੀ। ਇਹ ਚਵਲ ਜਿਹਾ ਬੰਦਾ ਸੀ ਰੱਖ ਲਿਆ, ਅੱਜ ਇਹਦੀ ਵਜ੍ਹਾ ਤੋਂ ਸਾਡੀ ਲਾਤੀ ਹੋਣ ਡਈ ਹੈ। ਚਵਲ ਪਖੰਡੀਏ ਆ ਜਾ ਕੇ ਡਰਾਮਾ ਕਰਦੇ ਆ, ਉਹਦੇ ਪਿੱਛੇ ਹੁੰਦਾ, ਉਹਦੇ ਪਿੱਛੇ ਹੁੰਦਾ। ਮੈਂ ਜੋ ਹਿਸਾਬ ਲਾਇਆ ਲੈ, ਉਹਦੇ ਪਿੱਛੇ ਉਹਨਾਂ ਨੂੰ ਮੈਂ ਸ਼ੈਵਾ ਚੁੱਕ ਚੁੱਕ ਫੜਾਉਣਾ ਇੱਥੋਂ ਚੋਰੀ। ਆ ਇੱਕ ਅੱਖ ਦੇ ਕਿਵੇਂ ਮੀਟ ਲਈ ਹੈ, ਜਿਵੇਂ ਲਾੜਾ ਗੌਰ ਨਾਲ ਵੇਖਣ ਡਿਆ। ਜਿਹਦਾ ਇਸ਼ਕਾਰਾ ਪੈ ਗਿਆ ਸੀ ਅੱਖ 'ਚ ਭਾਈਜਾਨ, ਨਾ ਜੁਗਤਾ ਨਾ ਕਰੋ ਮੈਨੂੰ, ਮੈਂ ਕਾਰੀਗਰ ਆਦਮੀ। ਨਾਲੇ ਉਹ ਕਾਕਾ ਗੱਲ ਸੁਣ ਲਾ, ਅਸੀਂ ਨਹੀਂ ਇਹ ਢਾੜੀ ਢੂੜੀ, ਸਾਨੂੰ ਕੀ ਪਤਾ ਢਾੜੀ ਕੀ ਹੁੰਦੇ ਆ? ਪਤਾ ਨਹੀਂ ਕਿਹੜੀ ਢਾੜੀ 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 ਇੱਥੇ ਹੁੰਦਾ ਯਾਰ। ਆਲਾ ਜੀ, ਉਹ ਮੈਂ ਦੱਸਿਆ, ਮੈਂ ਵੀਡੀਓ ਦੇਖੀ ਆ ਯਾਰ ਜੀ, ਮੈਂ ਹੱਥ ਇਦਾਂ ਰੱਖੇ, ਉਹਨੇ ਕਿਹਾ ਨਹੀਂ ਸੱਜਾ ਉੱਤੇ ਹੁੰਦਾ। ਉਹ ਯਾਰ ਮੈਂ ਵੀਡੀਓ 'ਚ ਦੇਖਿਆ, ਜਿਹੜੇ ਵੀਡੀਓ 'ਚ ਨਹੀਂ ਦੇਖਿਆ, ਸਾਰੀ ਜ਼ਿੰਦਗੀ ਅੱਬੇ ਨੂੰ ਵੇਖਿਆ। ਓਏ ਅੱਬਾ ਕੀ, ਅੱਲਾ ਰਹਿਮ ਕਰੇ, ਇਹਦਾ ਜੰਗਾ ਲੜਦਾ, ਮੈਨੂੰ ਵੇਖਿਆ ਸੀ। ਇੰਜ ਕਰਕੇ ਕਿਹੜਾ ਜੰਗਾ ਲੜਦਾ ਹੁੰਦਾ? ਰੋਂ ਕਰੀਏ, ਇੰਜ ਕਰਕੇ ਸਿਰਫ ਰੋਟੀ ਨਾਲ ਲੜੀਦਾ, ਰਿਜ਼ਕ ਨਾਲ ਲੜੀਦਾ, ਤੇ ਜਿਹੜਾ ਬਹੁਤਾ ਹੱਥ ਉੱਚਾ ਕਰੇ ਉਹਦੇ ਨਾਲ ਲੜੀਦਾ ਹੁੰਦਾ। ਤੇ ਪੈਸਾ ਬਹੁਤਾ ਆ ਜਾਵੇ ਤਾਂ ਬੰਦਾ ਕੀ ਕੰਮ ਛੱਡ ਨਹੀਂ ਸਕਦਾ? ਛੱਡਤਾ ਹੁਣ ਉਹਨੇ, ਛੱਡਿਆ ਯਾਰ, ਸਾਡਾ ਕੀ ਕੰਮ? ਸਾਡਾ ਤਾਂ ਕੱਪੜੇ ਦਾ ਕੰਮ। ਕੱਪੜਾ? ਕੱਪੜੇ ਦਾ ਕੰਮ, ਸਾਡੀ ਥੋਕ 'ਚ ਕੱਪੜਾ ਵੇਚਦੇ ਮਰਦਾਵਾਂ। ਸ਼ਹਿਰ ਦੁਕਾਨ ਆ ਸਾਡੀ। ਕਾਹਦੀ? ਕੱਪੜੇ ਦੀ। ਕੱਪੜੇ ਦੀ, ਕੱਪੜਿਆਂ ਦੀ ਦੁਕਾਨਾਂ ਦੇ ਵਿੱਚ ਦੁਕਾਨ ਹੋਣੀ ਹੈ ਕਿਤੇ, ਕਿਉਂਕਿ ਕੱਪੜੇ ਵਾਲੀ ਦੁਕਾਨਾਂ ਦੇ ਵਿੱਚ ਕੋਈ ਛੋਟੀ ਜਿਹੀ ਦੁਕਾਨ ਦੇ ਪਾਸੇ ਹੋਈ ਹੈ ਤੇ ਇਧਰੋਂ ਪਹਿਲੀ ਆ ਤੇ ਉਧਰੋਂ ਆਈ ਹੈ ਤੇ ਸੈਂਟਰ 'ਚ ਕਰਕੇ ਕੱਪੜੇ ਦੀ ਦੁਕਾਨ ਆ। ਉਹ ਪਲੱਗ ਜਿੱਥੇ ਉਹ ਲਿਖਿਆ ਆ ਫਖਰੇ ਪੰਜਾਬ, ਫਖਰੇ ਪੰਜਾਬ ਅੱਗੇ ਕੱਪੜਾ ਵੀ ਲਿਖਿਆ, ਉਹ ਨਹੀਂ ਤੁਹਾਨੂੰ ਨਜ਼ਰ ਆਇਆ? ਫਖਰੇ ਪੰਜਾਬ ਯਾਰ, ਅਸੀਂ ਵਾਜੇ ਵਾਲੇ ਨਹੀਂ ਭਾਈ, ਅਸੀਂ ਵਾਜੇ ਵਾਲੇ ਨਹੀਂ, ਅਸੀਂ ਸਾਦੇ ਆ ਭਾਈ, ਅਸੀਂ ਨਹੀਂ ਵਾਜਿਆਂ ਬੂਜਿਆਂ ਵਾਲੇ, ਅਸੀਂ ਵਾਜੇ ਵਾਲੇ ਨਹੀਂ ਆ। ਪਿੱਛੇ ਉਹਨਾਂ ਨਾਲ ਕੋ ਹੋਰ ਵੀ ਤੇ ਹੁੰਦੇ ਨਾ,
ਵਾਜਿਆ ਲਿਆ ਜ਼ਰੂਰੀ ਹੈ ਆ ਬਾਈ ਪਾ ਲੋ ਯਾਰ ਇਹਨੂੰ ਤੂੰ ਮੇਰਾ ਭਰਾ ਨਾਲ ਲੈ ਜਾ ਸੀ ਕੋ ਕੰਮ ਹੀ ਨਹੀਂ ਕਰਾਉਣਾ ਇਹਨਾਂ ਦਾ ਕੱਪੜੇ ਦਾ ਕੰਮ ਜਿਹੜੇ ਵਰਦੇ ਨਹੀਂ ਸੀਪ ਜੀ ਜਿਹੜੇ ਕੱਪੜੇ ਦੀਆਂ ਹਾਂਜੀ ਹਾਂਜੀ ਉਹ ਕੱਪੜੇ ਦਾ ਕੰਮ ਕਰ ਲੈ ਮੇਰੇ ਚੁੱਪ ਕਰ ਜਾ ਨਹਾਉਣ ਵਾਲੇ ਡਾਉਂਗੇ ਮੁੰਡੇ ਛੇਤੀ ਕਰੋ ਅਸੀਂ ਕਿੱਥੇ ਲਾ ਲਿਆ ਇੱਥੇ ਨਹਾਉਣ ਵਾਲੇ ਡਾਉਂਗੇ ਇਹ ਜਿਹੜਾ ਭਾਈ ਹੈ ਨਾ ਜੀ ਅਸਲ 'ਚ ਇਹਦੇ ਕੋਲੋਂ ਕੰਮ ਤੁਸੀਂ ਇਹਦੇ ਕੋਲ ਤਿਆਰੀ ਤੂਰੀ ਦਾ ਕੰਮ ਨਹੀਂ ਜੇ ਹੋਣਾ ਇਹਨੇ ਆ ਮੁੰਡੇ ਜਿਹੜੇ ਢੋਲ ਤਮੂਰ ਵਾਲੇ ਲਾਏ ਹੋਏ ਆ ਇਹ ਆ ਕਿ ਸੰਦਾਂ ਨੂੰ ਸੰਦ ਟੱਕਰ ਗਏ ਆ ਮਤਲਬ ਕਿ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਢੋਲ ਤਮੂਰ ਵਾਲੇ ਨਹੀਂ ਜਾ ਸਕਦੇ ਤੁਹਾਡੇ ਕੋਲ ਜਿੰਨਾ ਮਰਜ਼ੀ ਪੈਸਾ ਆ ਜਾਵੇ ਉਹ ਯਾਰ ਇਹਨੂੰ ਤੁਸੀਂ ਭੇਜਣਾ ਕਿ ਮੈਂ ਭੇਜਾਂ ਮੇਰਾ ਯਾਰ ਦਿਮਾਗ ਖਰਾਬ ਹੋ ਗਿਆ ਮੂੰਹ ਤੇ ਮਾਰੋ ਇਹਨੂੰ ਫਾਰ ਕਰੋ ਉਹ ਸਾਨੂੰ ਕੀ ਪਤਾ ਤੇਰਾ ਕੋਈ ਰਿਸ਼ਤੇਦਾਰ ਆ ਯਾਰ ਮੇਰਾ ਰਿਸ਼ਤਾ ਮੇਰੀ ਮਾਸੀ ਦਾ ਮੁੰਡਾ ਹੈ ਇਹ ਤੋਂ ਇੱਧਰ ਹੋ ਜਾ ਭੰਗਾ ਜਿਹਾ ਹੈਗਾ ਹੀ ਇਹ ਤੋਂ ਦੇ ਮਾਰਨ ਲੱਗਾ ਸਾਡੇ ਨਾਲ ਮਾਰ ਦੇ ਜਿੰਨੀ ਤੂੰ ਇੱਟ ਮਾਰਨ ਵਾਲੀ ਜੁਰਤ ਦਿਖਾਉਂਦੇ ਆ ਨਾ ਇਹ ਤੁਹਾਨੂੰ ਲੋਕਾਂ ਨੂੰ ਜ਼ੇਬ ਨਹੀਂ ਦਿੰਦੀ ਤੁਸੀਂ ਸਿਰਫ ਬਦਦੁਆਵਾਂ ਵਾਲਾ ਕੰਮ ਆ ਤੁਹਾਡਾ ਹੁੰਦਾ ਹੈ ਉਹ ਦੇਈਦੀਆਂ ਹੁੰਦੀਆਂ ਅਗਲੇ ਬੰਦੇ ਨੂੰ ਬਦਦੁਆਵਾਂ ਦੇਈਦੀਆਂ ਹੁੰਦੀਆਂ ਤੁਹਾਡਾ ਇੱਟ ਉੱਟ ਮਾਰਨ ਵਾਲਾ ਕੰਮ ਨਹੀਂ ਹੈਗਾ ਜਦੋਂ ਕੰਮ ਤੂੰ ਅਗਲਾ ਸਾਨੂੰ ਤੂੰ ਚੰਗਾ ਸੁਣਾਏਗਾ ਅਸੀਂ ਤੇਰੇ ਪੈਸੇ ਮਾਰਨੇ ਚੰਗਾ ਦਿਖਾਏਗਾ ਸੁਣਾਏਗਾ ਨਹੀਂ ਇੱਟਾਂ ਲਾਉਂਦਿਆ ਉਹ ਚੰਗਾ ਕੰਮ ਸੁਣਾਏਗਾ ਕੀ ਉਹ ਮਤਲਬ ਕਿ ਕਿਹੜਾ ਰਾਗ ਪੇਸ਼ ਕਰਨ ਦਿਆ ਤੁਹਾਨੂੰ ਮੇਰਾ ਮਤਲਬ ਵੀ ਕੰਮ ਤੂੰ ਕਰਕੇ ਦਿਖਾ ਦੇ ਯਾਰ ਲੈ ਉਹ ਬੜਾ ਉੱਥੇ ਕੋ ਤਾਂ ਉਹਨਾਂ ਨੇ ਚਣਾਈ ਟੋਡੀ ਸ਼ੁਰੂ ਕੀਤੀ ਹੋਈ ਹੈ ਲਓ ਅਸਲ ਚ ਵੀਰੇ ਮੈਨੂੰ ਤੂੰ ਲੱਗਣ ਦਿਆ ਵਾਜਿਆਂ ਵਾਲਾ ਹਾਂ ਸਾਰਾ ਤਾਂ ਤੈਨੂੰ ਪਤਾ ਹੈ ਯਾਰ ਹਾਂ ਮਤਲਬ ਉਹਨਾਂ ਨੇ ਬੜੀ ਉੱਥੇ ਸੀਮੈਂਟ ਕੌਂਸ ਸ਼ੁਰੂ ਕੀਤੀ ਹੋਈ ਹੈ ਨਾ ਸੀਮੈਂਟ ਕੌਂਸ ਕਿਹੜੀ ਹੁੰਦੀ ਯਾਰ ਮਾਲ ਕੌਂਸ ਹੁੰਦੀ ਕਿਹੜੀ ਮਤਲਬ ਆ ਦੇਖੋ ਜੀ ਤੁਹਾਨੂੰ ਕਿੱਦਾਂ ਪਤਾ ਮਾਲ ਕੌਂਸ ਦਾ ਜੀ ਸ਼ੇਖ ਸਾਹਿਬ ਉਹ ਯਾਰ ਮੈਂ ਟੀਵੀ 'ਚ ਸੁਣਿਆ ਵਾ ਵੀਡੀਓ ਦੇਖਿਆ ਵਾ ਇਹਦੇ 'ਚ ਕਿਹੜੀ ਗੱਲ ਹੈ ਬਲੈਕ ਐਂਡ ਵਾਈਟ ਟੀਵੀ 'ਚ ਸੁਣਿਆ ਉਹ ਤੂੰ ਟੀਵੀ 2 ਵਿੱਚ ਨਹੀਂ ਦੇਖਿਆ ਆ ਉਹ ਟੀਵੀ ਸੀਗਾ ਖਰਾਬ ਟੀਵੀ ਜਿਹੜਾ ਕਹਿੰਦਾ ਸੀਗਾ ਕਿ ਰਿਹਰਸਲ ਜਿਹੜਾ ਬੰਦਾ ਨਹੀਂ ਨਾ ਕਰਦਾ ਇੱਕ ਦਿਨ ਨਾ ਕਰੋ ਤਾਂ ਬੰਦਾ ਬਹੁਤ ਪਿੱਛੇ ਜਾ ਪੈਂਦਾ ਐ ਮੈਂ ਤੁਹਾਨੂੰ ਕਿਹਾ ਸੀ ਨਾ ਜਿਹੜਾ ਵਾਲੇ ਪਲਾਟ ਲਈ ਇੱਥੇ ਥੋੜ੍ਹਾ ਛੱਡ ਦਿਓ ਇਲਾਕਾ ਹੈ ਲੱਗ ਖੁਦਾ ਦਾ ਵਾਸਤਾ ਇੱਥੋਂ ਕਿਤੇ ਦੂਰ ਚੱਲ ਜਾਈ ਢਾੜੀ 100 ਰਜ਼ਾਈਆਂ 'ਚ ਵੀ ਨੱਪਦੇ ਹੋ ਨਾ ਪਤਾ ਲੱਗ ਜਾਏਗਾ ਢਾੜੀ ਹੈ ਤੇ ਪਾਣ ਤੋਂ ਨਹੀਂ ਪਤਾ ਲੱਗਦਾ ਪਾਣ ਤੋਂ ਹਾਂ ਲੱਗਦਾ ਜਦੋਂ ਹੇਠ ਉੱਪਰ ਪਾਣ ਖਾਈ ਜਾਣੇ ਆ ਹਾਂ ਤੇ ਐ ਕਹਿ ਕਰੀ ਜਾਣਾ ਤੁਹਾਨੂੰ ਪਤਾ ਲੱਗਦਾ ਕਿਉਂ ਪਾਣ ਖਾਣਾ ਤੂੰ ਨਹੀਂ ਨਹੀਂ ਹਜ਼ੂਰ ਤੁਹਾਡੀ ਗੱਲ ਕਰ ਰਿਹਾ ਹੈ ਜੀ ਇਹ ਤੁਹਾਡੀ ਗੱਲ ਕਰ ਰਿਹਾ ਹੈ ਬਾਬਾ ਜੀ ਬਾਬਾ ਮੰਜਨ ਸਰਕਾਰ ਉਹ ਯਾਰ ਮੰਜਨ ਨਹੀਂ ਉਹ ਸਰਕਾਰ ਮੱਖੀ ਆ ਦਾ ਨਾਮ ਮੇਰੇ ਅੱਬੇ ਦਾ ਇੱਥੇ ਇਲਾਕੇ 'ਚ ਸਾਰਿਆਂ ਨੂੰ ਪਤਾ ਵਾ ਮੱਖੀ ਬੈਂਡ ਵਾਲੇ ਤੁਸੀਂ ਇਹ ਵੇਖੋ ਕਿ ਲੋਕਾਂ ਦੀ ਔਲਾਦ ਕਿੱਡੀ ਨੇਕ ਹੁੰਦੀ ਆ ਐ ਉਹ ਪੜਦੇ ਪਾਉਂਦੀ ਆ ਮੇਰੀ ਔਲਾਦ ਕੈਸੀ ਹਰਾਮ ਦੀ ਆ ਹਾਏ ਮੈਂ ਸਦਕੇ ਜਾਵਾਂ ਕੀ ਹਰਾਮ ਦੀ ਕਿਹਾ ਤੁਸੀਂ ਇਹ ਕੋਈ ਜੱਟਾਂ ਦੇ ਮੁੰਡੇ ਰਾਣਿਆਂ ਦੇ ਮੁੰਡੇ ਇਹ ਐਦਾਂ ਹਰਾਮ ਦੀ ਕਹਿ ਹੀ ਨਹੀਂ ਸਕਦੇ ਜਿਸ ਸਕੇਲ 'ਚ ਉਹਨਾਂ ਨੇ ਕਿਹਾ ਸੁਭਾਨ ਅੱਲਾਹ ਨੇ ਕਿਆ ਕਹਿਣਾ ਕਹਤਾ ਜੀ ਮੈਂ ਕਿਆ ਕਹਨੇ 24 ਦੇ ਸਕੇਲ 'ਚ ਕਹਤਾ ਵਾਹ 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 ਕੀ ਤੁਸੀਂ ਮਜ਼ਾ ਆ ਗਿਆ ਬੜੇ ਚਿਰਾਂ ਬਾਅਦ ਹਜ਼ੂਰ ਕੀ ਹਰਾਮ ਦੀ ਕਿਹਾ ਤੁਸੀਂ ਉਹ ਜਾ ਓਏ ਸਾਡੇ ਕੋ ਇਹੋ ਜੇ ਬੜੇ ਆ ਸਮਝ ਆਈ ਆ ਐਡਾਂ ਅਸੀਂ ਇਹਨੂੰ ਕੀ ਸਮਝਦੇ ਆ ਆਹਾਹਾਹਾਹਾ ਤੁਸੀਂ ਬਜ਼ੁਰਗ ਆ ਉਹਨਾਂ ਨੂੰ 100 ਦੀ ਨਜ਼ਰ ਕੀਤੀ ਹੈ ਤੁਹਾਨੂੰ 1000 ਵਾਲੀ ਨਜ਼ਰ ਕਰਨੀ ਹੈ ਕਟਿਆ ਵੀ ਕਰ ਕਿਤੇ ਕਟਿਆ ਵੀ ਕਰ ਬੇਟਾ ਕਿਤੇ ਕਟਿਆ ਵੀ ਕਰ ਬਾਜ਼ ਆ ਜਾ ਕਰੋ ਕਿਤੇ ਬਾਜ਼ ਆ ਜਾ ਕਰੋ ਜ਼ਮਾਨੇ ਦੀ ਇਹ ਚਵਲੇ ਐਡਾ ਨੇਕ ਬੰਦਾ ਨਾਲ ਲਈ ਫਿਰਦਾ ਤੇ ਇੱਥੇ ਕੰਮ ਤੇ ਇਕੱਲਾ ਹੀ ਲੱਗਾ ਤੂੰ ਵਾਹ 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 ਕਿਆ ਕਹਿੰਦੇ ਬਾਬਾ ਜੀ ਓਏ ਅਸੀਂ ਇਹੋ ਜੇ ਨਹੀਂ ਮੈਂ ਤੈਨੂੰ ਕਹੀ ਜਾਂਦੇ ਆ ਮੁੜ ਜਾ ਕੀ ਸੁਰੀਲੀ ਇੱਟ ਲਾ ਰਹੇ ਹੋ ਤੁਸੀਂ ਵੇਖ ਲਓ ਯਾਰ ਦੇਖੋ ਜੀ ਚਣਾਈ ਕਰਨਾ ਹਰ ਬੰਦੇ ਦਾ ਵਸਦਾ ਰੋਗ ਹੁੰਦਾ ਹੈ ਲੇਕਿਨ ਚਣਾਈ ਵੇਖਣਾ ਹਰ ਬੰਦੇ ਦਾ ਵਸਦਾ ਰੋਗ ਨਹੀਂ ਹੁੰਦਾ ਅਸੀਂ ਇਸ ਕਿਸਮ ਦੇ ਕਦਰ ਦਾ ਨਾ ਸਾਨੂੰ ਪਤਾ ਹੈ ਕਿ ਅੱਛੀ ਚਣਾਈ ਕੌਣ ਕਰਦਾ ਓਏ ਅਸੀਂ ਅੱਛੇ ਲੋਕ ਆ ਤੂੰ ਬਖਰਾ ਹੀ ਇੱਥੇ ਆ ਗਏ ਆ ਬਖਰਾ ਹੀ ਕੋਈ ਹੋਰ ਹੀ ਬਣ ਗਿਆ ਵੇਖਿਆ ਕਿਆ ਕਹਿੰਦੇ ਬਖਰਾ ਕੀ ਮੈਂ ਕੀ ਕਿਹਾ ਬਖਰਾ ਉਹ ਹੁੰਦਾ ਹੈ ਉਹਨੂੰ ਕਹਿੰਦੇ ਆ ਜਿਹੜੇ ਕਵਾਲ ਵਾਪਸ ਆਉਂਦੇ ਆ ਨਾ ਸਾਰੇ ਪੈਸੇ ਇਕੱਠੇ ਕਰਕੇ ਜਿਹੜੇ ਉਹਨੂੰ ਵੰਡਦੇ ਆ ਨਾ ਉਹਨੂੰ ਕਹਿੰਦੇ ਬਖਰਾ ਕਰਨਾ ਨਹੀਂ ਹੁਣ ਨਹੀਂ ਅਸੀਂ ਹੁਣ ਇਕੱਠੇ ਹੋਈਦੇ ਨੇ ਹਾਂ ਉੱਥੇ ਮੌਕੇ ਤੇ ਫਰਕ ਕਰ ਦਿੰਦੇ ਗੱਲ ਝੂਠਾ ਮੈਂ ਟੀਵੀ 'ਚ ਦੇਖੀ ਉਹ ਮੈਂ ਟੀਵੀ 'ਚ ਦੇਖੀ ਯਾਰ ਉਸ ਟਾਈਮ ਮੌਕੇ ਤੇ ਦੇ ਦਿੰਦੇ ਅਗਲੇ ਤੈਨੂੰ ਕਿਤੇ ਟੀਵੀ ਨਾ ਹੋ ਜੇ ਹਰ ਗੱਲ ਟੀਵੀ 'ਚ ਵੇਖਦਾ ਟੀਵੀ ਘੱਟ ਵੇਖਦਾ ਯਾਰ ਸਾਡਾ ਕੋਈ ਤੱਲਕ ਨਹੀਂ ਉਹਦਾ ਅਸੀਂ ਜਾ ਕੇ ਥੋੜੀ ਦੇਖਿਆ ਬਾਬਾ ਜੀ ਖਾਨ ਸਾਹਿਬ ਬਾਕੀ ਸੁਭਾਨ ਅੱਲਾ ਜੀ ਵਾਹ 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 ਓਏ ਮੁੜ ਜਾ ਮੈਂ ਤੈਨੂੰ ਦੱਸਾਂ ਮੌਲਾ ਤੇਰੀ ਖੈਰ ਕਰੇ ਤੂੰ ਨਾ ਸਾਨੂੰ 150 ਵਾਲਾ ਸਮਝ ਲਿਆ ਹਾਂ ਹੁਣ ਨਾ ਕਾਕਾ ਤੇਰੀ ਬਿਹਤਰੀ ਇਹਦੇ ਵਿੱਚ ਹੀ ਆ ਅੱਲਾ ਤੈਨੂੰ ਤੰਦਰੁਸਤੀਆਂ ਦਵੇ ਨਿਕਲ ਜਾ ਮੈਂ ਕਹਿੰਦਾ ਹੁਣ ਨਾ ਅੱਲਾ ਤੇਰੀ ਖੈਰ ਕਰੇ ਸਾਡੀ ਜ਼ੁਬਾਨ ਨਾ ਖਲਾਵੀ ਮੌਲਾ ਤੈਨੇ ਤੂੰ ਬੜਾ ਹੀ ਦੇਣਾ ਹੀ ਵਾਹ ਵਾਹ ਹੁਣ ਇੱਥੇ ਤੇਰੀ ਖੈਰਾ ਹੋ ਜਾਣੀ ਹੈ ਮੈਂ ਚੱਲ ਜਾ ਮੈਂ ਤੈਨੂੰ ਦੱਸਾਂ ਮੈਂ 2 ਮਹੀਨੇ ਇਨਸ਼ਾਅੱਲਾ ਜਿੰਦਾ ਵਸੇ ਤੂੰ ਤੂੰ ਨਾ ਪੁੱਤ ਦੇਈ ਵਾਹ ਵਾਹ ਅੱਲਾ ਤੇਰੀ ਜ਼ਿੰਦਗੀ ਕਰੇ ਤੇਰੇ ਹਿੱਸੇ ਦੀਆਂ ਵੀ ਮੈਂ ਦਿੰਨਾ ਤੇਰੀਆਂ ਸਲਾਮਤੀਆਂ ਹੋਣ ਤੇਰੇ ਕੱਦ ਕਾਠ ਦੀ ਖੈਰ ਤੇਰੇ ਬੱਚਿਆਂ ਦੀ ਖੈਰ ਤੇਰੇ ਧੀ ਪੁੱਤਰ ਦੀ ਖੈਰ ਐਂਜੀ ਵੰਡਦਾ ਰਹੇ ਐਂਜੀ ਲੱਭਦਾ ਰਹੇ ਤੇਰੀਆਂ ਖੈਰਾਂ ਔਰ ਦਿਆ ਉਹ ਬਕਾਇਆ ਪੈਸੇ ਲੈ ਲੈ ਜੀ ਫਿੱਟੇ ਮੂੰਹ 1000 ਰੁਪਏ ਕਿਹੋ ਕੇ ਫੜ
ਅਰੇ ਕਿਧਾਰ ਦੀ ਨਜ਼ਰ ਕਰ ਜਾ ਮੈਂ ਤੈਨੂੰ ਦੱਸਾਂ ਮੈਂ ਤੂੰ ਛੱਡਣਾ ਚੰਗੀ ਨਹੀਂ ਉਹ ਕਰਨੀ ਮੈਂ ਤੈਨੂੰ ਦੱਸਾਂ